जो होटल है थले अगे इतने बिल्कुल सुन जो आई कोई एक अद्धे ट्रक आंदा ही हूँ जन कनवाह बनी दे ना इन्हों मौजा लगी हुई उन्होंने होटल वाले दी वे दिन हूँ हूँ की हाथ रख दें अगे तो हों चलो कम गुजारा कर पता नहीं अगर ड्राइवर भी आराम देन साढ़े इतने वेखिए हूँ की निजाम ही लगा मैं लगता कि रश इतना चंगा होना पानी पानी बेचने ठंडा ने रात पी आई बह रहे पता नहीं किसने तो भरे होने एक बार हाथ लाया तो बोलो मतलब हाथ ही बड़ा पानी है जिम्मे उठा ना सुबह सुबह तो एक बंदा आया कोलो शोर सिगरेट पीता पिया तो इन्हू आखे तू यार सिगरेट से दे इस आख्या दो ले ले सिगरेट की कड़ी गल आदे यार क्या सी ना 7 बजे तो निकले इस्लामाबादों जामना सू जंग आदा एक हूँ तकरीबन कोई 9-10 घंटे हो गए 40 किता दस सफर ही कोई नहीं रात 10:30 सानी तो खिलार छोड़े आने आके कलर का ना होटल बड़े जायज पे चलाए इन्हें कोई हालांकि अगर कोई होंगे ना कि होर दे गड़िया जिमें हूँ रुकी हुई होंगे नहीं तो साफ जा रहे मैं थोड़े तो अगर बैक साइड तो अंदर जरा मिलना खलोती है गड्डी पिछे मोटरवे उत्ते जिते यानी कि कनवाह बना के ना अगे तो पहले टाइम होंगे हूँ गड्डिया कट्ठिया करके तो मोटरवे आए कलर कार लेंदे थले साल रेंज उत्थे जिते गड्डिया खलोंदियां वो तो बिल्कुल थले करके होटल है। अच्छा दो पराठे लैन पराठे हूँ मैंने है तो खांसी होंगी वजी लेकिन उन्हें आखिया कि भाई जान रोटी कोई नहीं है ये यार मैं चलो थोड़ा घी का इस्तेमाल घट करी पा तो दो चावल ले जान पैसे उन्हें कितने लैन जी 240 रुपये बड़े ठीक लैने पैसे यार मैं तो भी कम पट्टी बैठे उस दिन भाई रश रुश वेख के ए हाल ही भी इन्हें उन्े हिसाब रखे हुआ जिम्मे यानी कि ड्राइवर का भी चलो ट्रक ड्राइवर यार ये एक मिनट वास्ते सहूलत ही है कि अगर सर्विस एरिए बच्चे तो तुम्हें पता है कि वह एक बार ना इन बने सर्विस एरिए बच्चे ना असं दुध लैके जाते 57-37 दुबई वाली गड्डी से ना मुजफ्फराबाद असं इन करना मुड़ साडा डेली का चक्कर होंगे इतना रोटी असी ना रोटी असी अपनी नाल लैके आते असें रोटी खा लेने चलो होटलों तो ना खावनी पई वो नाले ले आया। अच्छा असी बह गए जनाब सर्विस एरिए कलर कार उत्त बह के रोटी खाती असा सिरों ने उन्होंने को पानी जा गिलास इन्हें पानी पीता। अच्छा जी उठीवें लगे ने तो उन्हें आखिया भाई जान पैसे असा कि यार रोटी असा अपनी खाती उन्हें आखिया भाई जान ने सर्विस चार्जेज है 150 रुपये दियो 150 रुपये उन्हें लै लिया जी सिरों उत्ते कुर्सी तो बह के रोटी खावन का यह हालात होंगी उन सर्विस एरिए मुड़ एक कई हिस्से बेहतर ये होटल ऐसा बने होटल यार शेरी होटल का नाम कि शेरी होटल है ना होटल का ना शेरी हूँ असं जाते पे नहीं वापस इतने यार गड्डी भी अगे मैं तुम विखाई है गड्डी खलोती अपने जंग चनी होटल शहर के बुआने च गुजर के जावना इस निके ने मैं आखिया यार तू इन घर गड्डी अगर खाली कर लवे ना तो मैं इसे हत बह के घर वग जावा आखिया तू यार मैं कि गड्डी कुछ चाह के लानी है मैं आखिया मुड़ भी यार चलो अगर ये कर लिंदा खाली तो मेरा दिल है उनके इसे गड्डी तो बस हाँ तो सीधा बुआने पहले ना जिते साड़ी गड्डिया खलोतियां ना ये सामने बैरियल जे कोई ना रखे पे हूँ इतने आ के ना ये मेरे ख्याल पिछे कोई इंटरचेंज बल्कि सरकुल पहले बंद की हुई है उत्तू खोली ने तो जिमें कारा कोई अगे आई ना उन्होंने इतने रोकने वास्ते अगे लिया के बैरियल रख दी इन्हें क्योंकि अस जिमें सुबह उठे अस ना उसल कारा कोई ना हूँ रोटी शोटी खा के आया है ना तो ये कारा इतने लगिया खलोतियां इतने तो खैर धुप निकली खलोती यार टाइम काफ़ी हो गया है
ਭੇਜਦੇ ਹਾਂ ਕਿ ਅਗਾਂਹ ਹੁਣ ਕਿਤਨੇ ਟਾਈਮ ਤੱਕ ਹੋਰ ਜਿਤਨੀ ਧੁੰਦ ਹੋਵੇ ਨਾ 11 ਵਜੇ ਤੱਕ ਤਾਂ ਮੋਟਰ ਵੇ ਖੋਲ੍ਹ ਦਿੰਦੇ ਹੁੰਦੇ। ਇੱਥੇ ਜਿਵੇਂ ਖਲੋਤੇ ਅਸੀਂ ਨਾ ਬਿਰਾ ਮੋਟਰ ਵੇ ਬੰਦ ਤੁਹਾਨੂੰ ਅੱਗੇ ਜਿਵੇਂ ਦੱਸਿਆ ਇਹ ਮੇਰੇ ਤੋਂ ਬਿਰਾ ਹੈ ਜਨਾਬ ਇਹਨਾਂ ਕਿੰਨਾ ਦੱਸੇ ਤੁਸੀਂ ਅਲੀ ਹਮਜ਼ਾ ਇਹਦੇ ਯਾਰ ਸਰ ਨੇ ਕਮੈਂਟ ਹਮਦੇ ਆਣ ਸਹੀ ਅਗਲੇ ਦਿਨ ਤੁਸੀਂ ਮਿਲਿਆ ਜਿਸਲੇ ਕਮੈਂਟ ਮੇਰੇ ਕੋਲ ਤੁਹਾਡਾ ਪਿਆ ਕਿ ਤੁਸੀਂ ਪਿੰਡੀ ਵੱਲ ਜਾਂਦੇ ਪਏ। ਹਾਂ ਹਾਂ ਅੱਛਾ ਅਗਲੇ ਦਿਨ ਇਹਨੇ ਮੈਨੂੰ ਕਮੈਂਟ ਕੀਤਾ ਕਿ ਯਾਰ ਤੂੰ ਸਾਨੂੰ ਸਬਜ਼ੀ ਲੋਡ ਕੀਤੀ ਹੋਈ ਹੈ ਅਤੇ ਪਿੰਡੀ ਜਾਂਦੇ ਪਏ। ਅੱਛਾ ਲੇਕਿਨ ਅੱਜ ਕੁਦਰਤੀ ਗੱਲ ਇਤਫਾਕ ਬਣਿਆ ਇੱਕ ਮੁਲਾਕਾਤ ਹੋ ਗਈ ਬਿਰਾ ਤੁਹਾਡੀ ਮੁਹੱਬਤ ਹੈ ਯਾਰ ਤੁਸੀਂ ਜਾ ਕੇ ਚਲੋ ਕੰਮ ਨਹੀਂ ਸ਼ਾਹੀ ਕੋਈ ਨਹੀਂ ਮੋੜੀ ਤੁਸੀਂ ਵੇਖਦੇ ਹੋ ਯਾਰ ਤੁਹਾਡਾ ਨਾਂ ਕੀ ਬਿਰਾ ਇਮਰਾਨ ਇਹਨਾਂ ਮੈਂ ਇਹ ਇਮਰਾਨ ਭਾਈ ਹਨ ਇਹ ਅਲੀ ਹਮਜ਼ਾ ਆਖਿਆ ਤਾਂ ਬੜਾ ਮੱਖ ਚਾਹ ਪੀ ਲਿਓ ਲੇਕਿਨ ਜਿਹੜੀ ਉਹ ਚਾਹ ਹੈ ਨਾ ਇਹਨਾਂ ਦੇ ਕੋਲ ਦੁੱਧ ਵਾਲੀ ਟੈਂਕੀ ਹੈ ਮੈਂ ਕੋਲ ਸਾਡੇ ਦੁੱਧ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿ ਚਾਹ ਜਿਵੇਂ ਤਰ੍ਹਾਂ ਦੀ ਉਹ ਨਾ ਨੇੜਿਓ ਹੀ ਕੋਈ ਨਹੀਂ ਲਗਾਇਆ ਹੋਇਆ ਦੁੱਧ ਆਖਿਆ ਤਾਂ ਬੜਾ ਮੱਖ ਚਲੋ ਜੀ ਜਿਵੇਂ ਇਹਨੇ ਮੂੰਹ ਕੋ ਸਾੜ ਲਈ ਹੈ ਲੇਕਿਨ ਇਹ ਨਹੀਂ ਮੰਨੇ। ਠੀਕ ਹੈ ਵੀਰਾ ਤੁਹਾਡੀ ਮਿਹਰਬਾਨੀ ਯਾਰ ਅੱਗੇ ਨਾ ਸਾਡੇ ਸਰਕਾਰੀ ਸਾਰੇ ਮਹਿਕਮੇ ਤੋਂ ਨਾ ਸਭ ਤੋਂ ਜ਼ਿਆਦਾ ਇੱਜ਼ਤ ਕਰਨ ਦੇ ਆਣ ਬੰਦੇ ਮੋਟਰ ਵੇ ਪੁਲਿਸ ਦੀ ਕਿ ਇੱਥੇ ਥੋੜ੍ਹੇ ਨਾ ਕਰਪਸ਼ਨ ਘੱਟ ਹੈ ਕਿ ਆਵਾਮ ਨੂੰ ਥੋੜ੍ਹਾ ਕਿ ਨਾਂ ਦੇ ਲਹਿਜੇ ਤੋਂ ਜਾਂ ਅਖਲਾਕ ਨਾਲ ਪੇਸ਼ ਆਉਂਦੇ ਅਤੇ ਹੁਣ ਜਿਹੜੇ ਹਾਲਾਤ ਬਣੇ ਖਲੋਤੇ ਨਾ ਕਿ ਹੁਣ ਆਵਾਮ ਇਹਨਾਂ ਦੇ ਪਵਣਾ ਹੱਥੀ ਆ ਸਾਡੇ ਦਾ ਟਾਈਮ ਹੋ ਗਿਆ ਸੂਰਜ ਇਤਨਾ ਨਿਕਲਿਆ ਹੋਇਆ ਵੀ ਅਸੀਂ ਗੱਡੀ ਦੇ ਵਿੱਚ ਭਵੀ ਇਹਨਾਂ 'ਤੇ ਗਰਮੀ ਲੱਗਦੀ ਹੈ ਸ਼ੀਸ਼ੇ ਖੁੱਲ੍ਹਣੇ ਪੈਂਦੇ ਪਹਿਣੇ ਤੁਸੀਂ ਪੇਦੀ ਪਏ ਉਸ ਕਿ ਇਤਨੀ ਧੁੱਪ ਨਿਕਲੀ ਹੋਈ ਹੈ ਦੂਰ ਦੂਰ ਤੱਕ ਬਿਲਕੁਲ ਮੌਸਮ ਸਾਫ਼ ਹੈ ਇਹਨਾਂ ਨੂੰ ਇਹ ਸ਼ੌਰ ਨਹੀਂ ਆਉਂਦਾ ਪਿਆ ਕਿ ਇਤਨੀ ਆਵਾਮ ਦਲੀਲ ਆਉਂਦੀ ਪਈ ਹੈ ਵੀ ਕੋਈ ਕਮ ਸੇ ਕਮ ਕੋਈ ਤਰੀਕਾ ਢੂੰਡਣ ਕਿ ਦਿਨ ਦੇ ਹੋਇਆ ਤਾਂ ਚਲੋ ਕੋਈ ਕਾਨਵਾਏ ਬਣਾ ਕੇ ਜਾਂ ਕਿਸੇ ਤਰੀਕੇ ਨਾਲ ਕੋਈ ਆਵਾਮ ਇਹ ਵੇਖੋ ਪਿੱਛੇ ਇਹ ਹਾਲਾਤ ਹੈ ਜੀ। ਇਹ ਮੇਰੇ ਗੱਡੀਆਂ ਖਲੋਤੀਆਂ ਜਨਾਬ ਏ ਸੀ ਵਾਲੀਆਂ ਉਹਨਾਂ ਦੇ ਵਿੱਚ ਸਵਾਰੀਆਂ ਛੋਟੇ ਛੋਟੇ ਬੱਚੇ ਨਾ ਵਾਸ਼ਰੂਮ ਨਾ ਖਾਣ ਪੀਣ ਦੀ ਕੁਛ ਹੈ ਇੱਕ ਹੋਟਲ ਹੈ ਉੱਥੋਂ ਵੀ ਸਹੀ ਕੰਮ ਦੀ ਸ਼ਾਇਦ ਕੋਈ ਨਹੀਂ ਲੱਭਦੀ। ਅੱਗੇ ਕੋਈ ਆਵਾਮ ਘਿਰਿਆ ਗੁਰਿਆ ਇੱਥੇ ਜਿਹੜੇ ਵਿਚਾਰੇ ਵਧੀਆ ਨੇ ਮੋਟਰ ਵੇ ਵਾਲੇ ਇਸ ਲਈ ਉਹਨਾਂ ਦਾ ਵੀ ਕੋਈ ਨਾ ਕਸੂਰ ਇਹਨਾਂ ਜਿੱਤਣ ਦਾ ਕੁਤੋਂ ਅਫਸਰ ਜਿਹੜੇ ਹੈ ਉਹ ਕੋਈ ਨਾ ਦੱਸਣ ਪੁੱਛਣ ਇਹਨਾਂ ਦੇ ਤਵਾਸੇ 'ਚ ਹੋਵੇ ਅਤੇ ਛੋੜ ਦੇਵਣ ਇਹ ਸ਼ੋ ਦੇ ਮਜਬੂਰ ਹੁੰਦੇ ਹਨ ਉੱਥੇ ਗੇਰੇ ਖਲੋਤੇ ਨੂੰ ਹੁਣ ਪਤਾ ਨਹੀਂ ਉਹਨਾਂ ਇਹਨਾਂ ਨੂੰ ਦਾ ਲਾਇਆ ਵੀ ਚਲੋ ਆਪਣੀ ਆਪਣੀ ਗੱਡੀਆਂ ਜਾਂ ਵਾਕਿਆ ਖੋਲੋ ਹੈ ਟਾਈਮ ਤਾਂ ਕਾਫੀ ਹੋ ਗਿਆ ਅੱਗੇ ਜਿੱਦਣ ਦੇ ਵੀ ਮੋਟਰ ਵੇ ਬੰਦ ਕਰਨਾ 11 ਵਜੇ ਐਂਡ ਹੁੰਦਾ ਜੀ ਉਸਲੇ ਖੋਲ੍ਹ ਦਿੰਦੇ ਹਨ ਹੁਣ ਤਕਰੀਬਨ ਕੋਈ 12 ਵਜਦੇ ਪੈਣ ਹੁਣ ਤੱਕ ਹੁਣ ਐਵੇਂ ਕੋਈ ਆਵਾਮ ਬਣੀ ਵਧੀ ਜੇ ਅਗਰ ਇਹ ਹਾਲਾਤ ਹੈ ਜੀ ਪਹਿਲੇ ਆ ਕੇ ਇਹਨਾਂ ਜੀ ਆਪਣੀ ਆਪਣੀ ਗੱਡੀਆਂ 'ਚ ਬਹੋ ਅਤੇ ਜੀ ਇਸ ਵੇਲੇ ਆਵਾਮ ਆਪਣੀ ਆਪਣੀ ਗੱਡੀਆਂ 'ਚ ਆ ਗਈ ਸਮਝੇ ਇੰਨੇ ਕਿ ਬਸ ਹੁਣ ਮੋਟਰ ਵੇ ਖੁੱਲ੍ਹਦੀ ਪਈ ਹੈ ਉਸ ਵੇਲੇ ਉਹ ਮੁੜ ਇੱਕ ਬੇਲੀ ਆਇਆ ਵਧੇ ਇਹ ਉਹ ਬੈਰੀਅਲ ਲੈ 'ਚ ਆ ਕੇ ਅਤੇ ਮੁੜ ਅੱਗੂ ਰੱਖਦਾ ਵਧੇ ਨਾ ਜਾਵਣਾ ਉਸ ਹੈਗਾ ਹੁਣ ਜੇ ਇੱਕ ਗੱਲ ਹੈ ਕਿ ਸਰ ਸ਼ਹਿਰੀ ਬਾਬੂ ਜੀ ਅਗਰ ਕੋਈ ਸਾਡੇ ਜੱਟ ਜਾਏ ਹੁੰਦੇ ਨਾ ਇੱਥੇ ਉਹਨਾਂ ਕਰਮਾ ਲਿਆ ਕਿ ਇਦੂ ਫਵਣਾ ਆਏ ਤੇ ਦੂ ਇਦੂ ਫਵਣਾ ਆਏ ਤੇ ਉਹਨਾਂ ਸਾਰਿਆਂ ਸਿਰ ਲੈ ਜਾਵਣਾ ਇਹ ਇੰਨਾ ਪਿੱਛੋਂ ਸੱਦਿਆਂ ਦੇ ਰਹਿ ਜਾਵਣਾ ਜੀ ਇਸਲੇ ਜੇ ਅਗਰ ਇੱਕ ਵਾਰੀ ਵਾਹ ਮੈਂ ਹੁਣ ਛੋਟੀ ਪਵੇ ਤੇ ਕਿਹੜੇ ਕਿਹੜੇ ਦਾ ਚਲਾਨ ਕਰੇ ਸਣ ਇਹਨਾਂ ਨੰਬਰ ਹੀ ਕਿਹੜੇ ਯਾਦ ਆਉਣੇ ਬੜੇ ਸਾਰੇ ਐਨ ਦੱਸ ਲਈ ਉਹ ਕਿਵੇਂ ਆ ਦਿਨ ਕਿ ਬਰਗਰ ਬੱਚੇ ਹੋਏ ਇਹਨਾਂ ਦਾ ਜਿਤਨਾ ਦਿਲ ਗੁਰਦਾ ਹੀ ਖੋਜਦੇ ਪਏ ਚਲੋ ਜਿਹੜੇ ਕੋਈ ਆਏ ਕਿ ਗਿਰੜੇ ਕੀਤੀ ਹੈ ਤੇ ਉਹ ਹੀ ਹੁਣ ਰਿਵਰਸ ਕੀਤੀ ਹੈ ਹੁੰਦਾ 12:35 ਤੇ ਨਾ ਮੋਟਰ ਵੇ ਖੋਲ੍ਹੀ ਜਾਂਦੇ ਇਹ ਹੁਣ ਅਸੀਂ ਸਾਲਾਂ ਮਪੜਨ ਵਾਲੇ ਆਏ ਚੱਲ ਤਾਂ ਸਾਨੂੰ ਚਾਹੀਦਾ ਸੀ ਲੇਕਿਨ ਭੁੱਖ ਬੜੀ ਲੱਗੀ ਪਈ ਆਈ ਉਹ ਸੁਬਹ ਇੱਕ ਪਰਾਂਠਾ ਅਤੇ ਕੱਪ ਚਾਹ ਦੇ ਲਿਆ ਆਈ ਅਸੀਂ ਤਾਂ ਪਿੱਛੇ ਲੱਗਿਆ ਤੇ ਇੱਕ ਪਹਿਲੀ ਨਾ ਮਸਦਿਆ ਲੱਗਿਆ ਇੰਨਾ ਚੁਪੈਂਦਾ ਹੁੰਦਾ ਜੀ ਉਹੀ ਆ ਗਿਆ ਵੀ ਸਾਡੇ ਲੋਕ ਇੰਨਾ ਡੋਰ ਹੀ ਨਹੀਂ ਖਾਂਦੇ ਜਿਹੜਾ ਉਹ ਚੁਪੈਂਦਾ ਹੁੰਦਾ ਹੈ ਭੁੱਖ ਤੋਂ ਹੁਣ ਇੱਥੇ ਦਾ ਕਿਤੇ ਕਿਤੇ ਇੰਟਰਚੇਂਜ 'ਤੇ ਲੈ ਕੇ ਰੋਟੀ ਰੋਟੀ ਖਾਂਦੇ ਹਾਂ ਰਾਤੀ ਵਰਤਾ ਬੜਾ ਲੱਗਿਆ ਰਹਿ ਕੇ ਸ਼ਹਿਰ ਹੁਣ ਅਸੀਂ ਅਪੜੇ ਆਏ ਹਾਂ ਜਨਾਬ ਫੈਸਲਾਬਾਦ ਇੰਟਰਚੇਂਜ 'ਤੇ ਯਾਰ ਜਿਹੜੀ ਇੰਟਰਚੇਂਜ ਹੈ ਅਤੇ ਪਿੱਛੇ ਭੇਜਦੇ ਆਏ ਨਾ ਕਿ ਇਤਨਾ ਰਸ਼ ਹੁੰਦਾ ਜੀ ਉਹ ਇੱਕ 2-2 ਕਿਲੋਮੀਟਰ ਨਾ ਪਿੱਛੇ ਲੰਮੀ ਲਾਈਨ ਲੱਗੀ ਹੋਈ ਹੈ ਕਿਉਂਕਿ ਮੋਟਰਵੇ ਸੱਖਰ ਵਾਲੀ ਮੋਟਰਵੇ ਬੰਦ ਆਈ ਉਸ ਤੋਂ ਅੱਗੇ ਜਨਾਬ ਅਬਦੁਲ ਹਕੀਮ ਤੋਂ ਪਿੰਡੀ ਪੱਟੀਆਂ ਤੱਕ ਹੀ ਬੰਦ ਆਈ ਦੂ ਜਨਾਬ ਲਾਹੌਰ ਵਾਲੀ ਬੰਦ ਆਈ ਅਤੇ ਉਹ ਸਾਰੀਆਂ ਇੱਕ ਵਾਰੀ ਜਿਵੇਂ ਟ੍ਰੈਫਿਕ ਖੁੱਲ੍ਹੀ ਹੈ ਨਾ ਹਰ ਬੰਦਾ ਜਿਹੜੀ ਕਿਸੇ ਇੰਟਰਚੇਂਜ 'ਤੇ ਲਾਉਣਾ ਹਰ ਇੰਟਰਚੇਂਜ 'ਤੇ ਜਿਵੇਂ ਚੜ੍ਹਨ ਵਾਲਿਆਂ ਦਾ ਰਸ਼ ਆਈ ਇੰਨੇ ਲਾਉਣ ਵਾਲਿਆਂ ਦਾ ਹੀ ਰਸ਼ ਆਈ ਇੱਥੇ ਤਾਂ ਥੋੜ੍ਹੀ ਕੋਈ ਇੱਕ ਅੱਧੀ ਗੱਡੀ ਖਲੋਤੀ ਹੈ ਹੁਣ ਜੀ ਆ ਕੇ ਖਲੋਤੇ ਆਏ ਇੰਟਰਚੇਂਜ ਤੋਂ ਥੱਲੇ ਲੈ ਕੇ ਨਾਲ ਲੱਗੇ ਕਿ ਨਿੱਕੇ ਸਰ ਹੋਟਲ ਹੈ ਭੁੱਖ ਬੜੀ ਲੱਗੀ ਹੋਈ ਆਈ ਰੋਟੀ ਖਾਵਣ ਵਾਸਤੇ ਬੈਠੇ ਆਏ ਅਤੇ ਉਹ ਵਡੇਰੀ ਉਮਰ ਦਾ ਬਾਈ ਆਏ ਰੋਟੀ ਖਵਾਉਣ ਵਾਲਾ ਉਹ ਇਹਨੇ ਸਾਡੇ ਵੱਲ ਗੂਰ ਗੂਰ ਕੇ ਵੇਦ ਆਈ ਕਿ ਇਹਨਾਂ ਨੇ ਇਤਨੀ ਭੁੱਖ ਲੱਗੀ ਹੋਈ ਕਿ ਮੈਂ ਤਾਂ ਬਜਾਈ ਖਲੋਤਾ ਖੈਰ ਇੱਕ ਬੇਲੀ ਆਏ ਵਰਡਾਂ ਨਾਲ ਹੁਣ ਫੋਨ ਕੀਤਾ ਮੈਂ ਕਿ ਸੁਣਾ ਉਹ ਸਕੇ ਯਾਰ ਗੱਡੀ ਮੈਂ ਤੁਹਾਡੀ ਇਨ ਕਰਾ ਦਿੰਦਾ
लेकिन गड्डी वाड़ी आई अज खाली सुबह आनी आई उन्हें कि यार इन करी कि तू कल गड्डी साड़ी कटा देवी सही शहर चो ते इन जड़ी है ना फिर राती जल्द शहर खुलिया ना उसलै इन वजह से ये फिर आप वीडियो इतने मुकने कि वीडियो ढेर लंबे रेडी ना हो जाए बाकी थोड़े तो वीडियो शेयर कर सें सारी जिम्मे हूँ राती शहर इन बना इनो के खैर उ जाके सह जाने यार असली सही पूछो ना तो मेरा दिल बड़ा घबरदा है अस्पताल जल एम्बुलेंस वगैरह आदि अगे पिछे कुछ इन कर सें कि सुबह सुबह कि हूँ समझने आने सुबह सुबह उठ के शहर भाग जाए जो उत्थे हूँ क्योंकि 11 बजे जिम्मे शहर खुलना है ना रश बड़ा होना मिलते हैं किसी अगली वीडियो के तक अपने फिर इजाजत दौ पाकिस्तान जिंदाबाद।